हाई लो इधर आ गया जी, उधर ये दूसरे गेयर आ गए, गेयर वो भी सेम पैंदे जिवें पहला ट्रैक्टर सेंटर गेयर दे पैंदे हुंदे आ जी जी। आ नाल आपां फोर स्पीड करता इहनूं जी, चार स्पीडां दे चार स्पीडां दे विच करता जी, ठीक है। डिस्क ब्रेक करते इहनूं, अच्छा डिस्क ब्रेक करते, हाँ जी। ये फार्म ट्रैक वाला दा सारा हिसाब, ट्रैक वाला जी। इहदे फिर किन्ना खर्चा गया इकल्ले ते? हाँ जी, सत श्री अकाल जी, मैं अमरीक सिंह अज की इस नवी वीडियो तुहाडा स्वागत करदा। सो अज की वीडियो आप बना रहे हैं दो ट्रैक्टर की। पहला ट्रैक्टर फोर्ड 3710, ये ट्रैक्टर ओरिजिनल रंग पेंट किया है, आप कह सकते हैं भी बिल्कुल इस तरह लग रहा है जिवें एजेंसी के लिया हों। तो दूजा ट्रैक्टर अपने को स्वराज 855, उन्हूं साइड गेयर किया गया तो चार स्पीटा देता गा। कि खर्चा है, कि टाइम लगे वो बारे आप गलबात करांगे। सो इस टाइम मैं खड़ा गा बागी बगराड़ी ट्रैक्टरस मॉडिफाई एंड रिपेयर वर्कशॉप, इन्हां दी वर्कशॉप है जिहड़ी वह कोटकपूरा एंड बठिंडा रोड के उत्ते आ बिल्कुल। सो एक बार बलजिंदर इन्होंने ट्रैक्टर की झाती मरवा भी ऐ मनो भी मेला लगे पर ट्रैक्टर इन्होंने को तैयार होने वाला दा। तो जिहड़ा फोर्ड 3710 ट्रैक्टर है भी बाहरली कंट्री जाना गा, आप पुछांगे भी कित्थे जाना गा। आज उन ट्रैक्टर दिखाने पहले आप फोर्ड 3710 ये कलर किया गा। तो मेरे नाल ने बई जसवीर सिंह, इन्हों पूरी गलबात कर देंगे, इन्हों तो जानकारी लवेंगे। बई जी बहुत बहुत स्वागत है जी, सत श्रीकाल जी। ये ट्रैक्टर जिहड़ा कलर किया जी, हाँ जी हाँ जी, देखने ऐ लग रहा है जिवें आप एजेंसी के कढ़ा के लिया नवा। इनू ही कलर आप न्यू 3610 जिहड़ा 3610 ट्रैक्टर आया सी ना, सेम उही कलर किया, थोड़ा जिहा 3709 दा फर्क आया कलर च। आपां इनू सारा उही कलर किया जो 3710 नू आया, ओरिजिनल रंग आया सी। हाँ जी, पर ये 2K किया आपां, 2K हाँ जी। शाइनिंग बहुत आई है ना? हाँ जी हाँ जी, शाइनिंग दा हले तां थोड़ा जिहा एक फिटिंग हो के ना तो आके पॉलिश वगैरह वजनी है इहदे जी, फिर इदों ही ज्यादा शाइनिंग आउणी है बिलकुल। ये कित्थों दे वीरां ने तैयार करवाया? ये पिंड टाली वाला जट्टा जी, जिहड़ा फाजिलका जी, हाँ उतों का ट्रैक्टर आई है जी, जीतपाल सिंह का अपना जी जी मित्र आई। तो ये कुछ होर भी चेंज किया गया? होर ये जी, एक तो ये 3020 वाला लाया, अच्छा पावर स्टेयरिंग करता जी। एक जो इंजन ADI 60 वाला करता जी। एक जो शो आप रंग किया ना मटैलिक किया सिल्वर दाना, अच्छा जी। तो ये हले तो थोड़ी शाइनिंग आऊगी, ये सिल्वर दाना आप पाया, ये बहुत ज़्यादा धुप के शाइनिंग आऊगी जी। एक जो भट्ठी पेंट किया अपन, अच्छा ये 600 डिग्री का टैंपरेचर की समर्था है जी, ये रंग नहीं खराब होगा 600 डिग्री तापमान तक जी। हाँ जी, ये स्पैशल किया। बाकी टायर ये BKT का रेडियल मूल का पाया, 750/16 के मगरला भी BKT 14 वाले पाए जी जी जी। हाँ जी, मरगाड़ ओरिजिनल रखे आ, सीट 3620 वाली पाई, अपना जो हूँ आ रहा 56020 सीट लाई है जी स्पैशल। तो बाकी तकरीबन सारा ट्रैक्टर जेनुअन है जी, कम ए तो लेके जेड ताई इहदा सारा हो जी। तो बाकी आप कलर पक्षों करिए गल है ना, तो बहुत सोहना रंग होया, बाकी तुम कमेंट करके जरूर दस्यो ना सोनू किवें दा लग्या। अगे इन्होंने ट्रैक्टर जिहड़ा स्वराज 855 ट्रैक्टर है साइड गेयर किया है ना? हाँ जी सर। ये फिर की चेंज करना पैंदा जी, दस्यो एक बार। ये आप XM वाला लाता स्वराज, XM साइड गेयर आया सीगा जी, कला टापा आपा ओह यूज किया जी, यदा बाकी ये लीवर बना के लाए, अंदर फोर्क लाए है जी जी। तो यदा PTO गेयर है जो थोड़ा जहा इतों सू बेंड पाना पाया, नाल टच करता जी, हाई लो इधर आ गया जी, उधर ये दूसरे गेयर आ गए, गेयर वो भी सेम पेंदे जिवें पहला ट्रैक्टर सेंटर गेयर दे पेंदे हुंदे जी जी। नाल आप फोर स्पीड करता इहनूं जी, चार स्पीडां दे विच करता जी। ते तोरे दा फिर किन्ना का फर्क पै गया जी? तोरे दा पूरा फर्क है ये, जाने के हाई नूं भी मीडियम करता, लो नूं भी मीडियम करता, ये तो बस कीड़ी वाली तोर वाली गल है जी। सुपर सीडर वास्ते बहुत लाहेवंद आ, तूड़ी वाली मशीन वास्ते जिहड़े चार मक्की दे चार वास्ते आ मशीन चलाउंदे उहनां वास्ते बहुत लाहेवंद आ जी। टाइम की गल करिए कि टाइम लग गया? टाइम जी घट्टो घट्ट यदा प्रोसैस हैगा जी, 20 दिन महीने के वगू प्रोसैस लग जाता जी, क्योंकि थोड़ा रश होने करके ना एक ट्रैक्टर तो है नहीं जी, भी एक तो लगे रहे काम थोड़ा ज्यादा है जी, देख ही रहे बिल्कुल। हाँ जी, इस करके थोड़ा टाइम बद लग जी। जी आप खर्चे की गल करिए, खर्चा कि आ जाता? इस पर खर्चा जी जिवें फोर स्पीड तो साइड गेयर से इस पर 70,000 रुपया खर्चा आ गया दोनों चीज़ा दे। हाँ जी ठीक है जी। तो फिर ये केड़ी कंपनी का लाना पैंदा गा कोई? ये आप ओरिजिनल स्वराज का ही लाया जी, गेयर टापा का, स्वराज के फोर्क पाए आ, स्वराज के लीवर पाए जी। तो भीर जिवें तुम कहेगा 70,000 रुपया लग जाता दोनों चीज़ों पर है ना? हाँ जी। बिच भीर कहें भी आह जगह तो इन्ने रेट के सस्ता कर देंगे इदू,
ਉਹਦੇ ਵਿੱਚ ਕੀ ਫਰਕ ਹੁੰਦਾ? ਉਹ ਬਾਈ ਜਗਾੜਬਾਜੀ ਹੁੰਦੀ ਆ। ਹੁਣ ਜਿਹੜੇ ਇਹਦੇ ਚ ਫੋਰਗ ਆ ਉਹ XM ਵਾਲੇ ਪਾਏ ਆਪਾਂ, ਮਹਿੰਗੇ ਆ, ਸਵਰਾਜ ਕੰਪਨੀ ਦੇ ਆ। ਜਿਹੜੇ ਅੰਦਰ ਲੀਵਰ ਪਾਏ ਆ ਜੀ, ਉਹ ਸਵਰਾ ਫੋਰਗ ਪਾਏ ਆ, ਉਹ ਸਵਰਾਜ ਕੰਪਨੀ ਦੇ, ਲੀਵਰ ਵੀ ਸਵਰਾਜ ਕੰਪਨੀ ਦੇ ਆ। ਹੁਣ ਜੇ ਚੀਜ਼ ਆਪਾਂ ਸਸਤੀਆਂ ਲੈ ਕੇ ਪਾਉਣੀਆਂ ਉਹਨਾਂ ਦੀ, ਤਾਂ ਫਿਰ ਰੇਟ ਘਟਣਾ ਹੀ ਘਟਣਾ। ਇਹ ਇੱਕ ਚੀਜ਼ ਕੰਪਨੀ ਦੀ ਹੋਊਗੀ, ਇਹ ਗੱਲ ਦੀ ਆਪਣੀ ਗਰੰਟੀ ਆ। ਅਤੇ ਗਰੰਟੀ ਤੋਂ ਗੱਲ ਕਰੀਏ, ਇਹ ਚੀਜ਼ ਦੀ ਕਿੰਨੇ ਕੁ ਟਾਈਮ ਦੀ ਗਰੰਟੀ ਹੈ? ਇਹ ਲਾਈਫ ਟਾਈਮ ਚੱਲੂਗਾ ਜੀ, ਲਾਈਫ ਪ੍ਰੋਬਲਮ ਨਹੀਂ ਆਉਂਦੀ, ਨਾ ਕੋਈ ਪ੍ਰੋਬਲਮ। ਜਿਵੇਂ ਆਪਾਂ ਸਵਰਾਜ ਦਾ ਕਹਿ ਦਿੰਦੇ ਹਾਂ ਨਾ, ਵੀ ਛੋਟੇ ਜਵਾਕ ਨੂੰ ਫੜਾ ਦਿਓ, ਹੈ ਨਾ, ਗੇਅਰ ਨਹੀਂ ਖਰਾਬ ਹੁੰਦਾ। ਨਾ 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 ਨਾ, ਪਰ ਤੁਸੀਂ ਇਹ ਸਾਈਡ ਗੇਅਰ ਦੇ ਵਿੱਚ ਕਰਤਾ, ਕੋਈ ਇਹਦੇ ਵਿੱਚ ਪਰੇਸ਼ਾਨੀ ਤਾਂ ਨਹੀਂ ਆਉਂਦੀ? ਨਾ ਨਾ, ਅਜੇ ਤਾਂ ਕੋਈ ਪਰੇਸ਼ਾਨੀ ਨਹੀਂ, ਆਰਾਮ ਨਾਲ ਚੱਲਦਾ, ਆਰਾਮਦਾਇਕ ਹੈ ਜੀ ਸਾਡੇ ਕੋਲ। ਅੱਜ 20 ਦਿਨ ਹੋ ਗਏ ਟਰੈਕਟਰ ਚੱਲੀ ਜਾਂਦੇ ਨੂੰ, ਕਿਉਂਕਿ ਇਹਦਾ ਅਸੀਂ ਟਾਪਾ ਇੱਕ ਮੰਗਵਾਇਆ ਹੋਇਆ ਕੰਪਨੀ ਤੋਂ, ਸਵਰਾਜ ਤੋਂ ਜੀ। ਆਲੂ ਵਾਸਤੇ ਸਪੈਸ਼ਲ ਲਿਫਟ ਜਿਹੜੀ ਬਟਨ ਵਾਲੀ ਆਈ ਆ, ਉਹ ਆਰਡਰ 'ਤੇ ਮੰਗਾਈ ਵੀ, ਉਸੇ ਕਰਕੇ ਟਰੈਕਟਰ ਸਾਡੇ ਕੋਲ 20 ਦਿਨ ਹੋ ਗਏ ਖੜੇ ਨੂੰ। ਅਸੀਂ ਡੇਲੀ ਚਲਾ ਰਹੇ ਹਾਂ, ਸਾਰੇ ਬੰਦੇ ਚਲਾ ਰਹੇ ਹਾਂ, ਕੋਈ ਪਰੇਸ਼ਾਨੀ ਨਹੀਂ ਜੀ। ਹਾਂਜੀ, ਇਹ ਤੋਂ ਇਲਾਵਾ ਤੁਸੀਂ ਹੋਰ ਕਿਹੜੇ ਟਰੈਕਟਰ ਨੇ ਜਿਹੜੇ ਸਾਈਡ ਗੇਅਰ ਕੀਤੇ ਆ ਜਾਂ 3 ਸਪੀਡ ਦੇ ਵਿੱਚ? 3 ਸਪੀਡ ਤਾਂ ਅਸੀਂ ਤਕਰੀਬਨ ਬਥੇਰੇ ਕਰਤੇ, ਸਾਰੇ ਹੀ ਕਰਤੇ ਆ ਜੀ। ਠੀਕ, ਸਾਈਡ ਗੇਅਰ ਅਸੀਂ ਇਹ ਪਹਿਲਾਂ ਹੀ ਕੀਤਾ 855। ਹਾਂਜੀ, ਹੋਰ ਤੁਹਾਡੇ ਕੋਲ ਟਰੈਕਟਰ ਕਾਫੀ ਖੜੇ ਨੇ, ਹੈ ਨਾ? ਹਾਂਜੀ, ਉਹ 3600 ਆ ਪਰਲਾ, ਜਿਹੜਾ ਉਹ ਵੀ ਤਿਆਰ ਕੀਤਾ। ਆਹ 3600 ਆ ਜਿਹੜਾ, ਅੱਛਾ, ਇਹ ਆਪਾਂ ਸਾਰਾ ਤਿਆਰ ਕੀਤਾ। ਇਹ ਹੁਣ ਇਹਦੂ ਬਾਅਦ ਇਹਦੇ ਜਾਣੀ ਕਿ ਵਾਹ ਗੇਨ ਚੈੱਕ ਕਰਕੇ ਫਿਰ ਰੰਗ 'ਤੇ ਲੱਗਣਾ, ਇਹ ਟਰੰਟ ਹੋ ਜਾਣਾ ਜੀ ਜੀ। ਹਾਂਜੀ, ਇਹ ਸਾਰਾ ਮੋਡੀਫਾਈ ਆ, ਇਹ 3600 ਦਾ ਇੰਜਨ ਆ ਜੀ, ਮਗਰ ਸਾਰਾ ਪੂਰੇ T20 ਦਾ ਹਿੱਸਾ ਜੀ ਜੀ। ਠੀਕ ਹੈ, ਡਿਸਕ ਬ੍ਰੇਕ ਕਰਤੇ ਇਹਨੂੰ। ਅੱਛਾ, ਡਿਸਕ ਬ੍ਰੇਕ ਕਰਤੇ? ਹਾਂਜੀ। ਇਹ ਫਾਰਮ ਟਰੈਕ ਵਾਲਾ ਦਾ ਸਾਰਾ ਹਿੱਸਾ? ਫਾਰਮ ਟਰੈਕ ਵਾਲਾ ਜੀ। ਇਹਦੇ ਫਿਰ ਕਿੰਨਾ ਖਰਚਾ ਆ ਗਿਆ ਇਕੱਲੇ ਦੇ ਹਿੱਸੇ ਦੇ? ਇਕੱਲਾ ਹਿੱਸਾ ਟਿਊਬਾਂ ਇਕੱਲੀਆਂ 35,000 ਦੀਆਂ ਜੀ, ਇਹਦੇ 35,000 ਦੀਆਂ ਵਿੱਚ ਕੱਟ ਕੇ। ਹਾਂਜੀ ਹਾਂਜੀ, ਉੱਚੇ ਮਾਡਲ ਦੀਆਂ। ਹਾਂਜੀ, ਉੱਚੇ ਮਾਡਲ ਦੀਆਂ। ਹਾਂਜੀ, ਜੇ ਸਸਤੇ ਨੀਵੇਂ ਮਾਡਲ ਦੀਆਂ ਲੈ ਲੈਂਦੇ ਤਾਂ 20,000 ਦੇ ਲਗਭਗ ਮਿਲ ਜਾਂਦੇ ਆ। ਠੀਕ ਹੈ ਜੀ, ਉਹ 36-10 ਵਾਲੀਆਂ ਹੁੰਦੀਆਂ, ਇਹ ਫਾਰਮ ਟਰੈਕ 60-15 ਮਾਡਲ ਦੀਆਂ ਜੀ। ਇਹ ਪੱਖੋਂ ਹੁਣ ਫੋਰ ਟਰੈਕਟਰ ਜਿਹੜਾ ਮਾਡਲ ਪਿੱਛੇ ਰਹਿ ਜਾਂਦਾ ਸੀਗਾ ਬ੍ਰੇਕਾਂ ਪਿੱਛੋਂ, ਹੈ ਨਾ? ਪਿੱਛੋਂ, ਹਾਂਜੀ ਹਾਂਜੀ। ਇਹਦੀ ਹੁਣ ਨਿਸ਼ਾ ਹੋਊਗੀ ਬ੍ਰੇਕਾਂ ਕਿੰਨੀ? ਉਹਦਾ ਨਿਸ਼ਾ ਜੀ। ਅਤੇ ਗੇਅਰ ਦੇ ਵਿੱਚ? ਗੇਅਰ ਇਹਦਾ ਸਾਰਾ ਕੰਪਲੀਟ ਜੀ, ਜੋ ਇਹਦੇ ਬੈਰਿੰਗ ਆ, ਜੋ ਗਰਾਰੀ ਦਾਗੀ ਆ, ਸਭ ਚੇਂਜ ਕਰਤਾ ਇੱਕ ਵਾਰ ਖੋਲ ਕੇ ਸਾਰਾ ਬੰਨਤਾ। ਹਾਂਜੀ ਹਾਂਜੀ, ਕਰਾਉਣ ਵੀ ਫਾਰਮ ਟਰੈਕ 60 ਵਾਲਾ ਪਾਤਾ ਜੀ। ਅੱਛਾ, ਸਟਾਰ ਬਾਡੀ ਜੀ ਸਾਰੀ ਉਹ ਕਰਤੀ ਇਹਦੀ ਕੰਪਲੀਟ। ਠੀਕ ਹੈ ਠੀਕ ਹੈ। ਅਤੇ ਅੱਗੇ ਵੀ ਫੋਰਡ ਆ ਗਿਆ ਜੀ, ਇਹ ਤਾਂ ਰਿਪੇਅਰ ਵਾਸਤੇ ਆਇਆ ਹੋਇਆ, ਡੀਜ਼ਲ ਪੰਪ ਦਾ ਕੰਮ ਸੀ, ਟਰੈਕਟਰਾਂ ਦਾ ਕੰਮ ਸੀ, ਇਹ ਵੀ ਮਹਿੰਦਰਾ ਵੀ ਰਿਪੇਅਰ ਵਾਸਤੇ ਆਇਆ ਹੋਇਆ ਜੀ। ਅੱਛਾ ਜੀ, ਇਹ ਇੱਕ ਆਪਾਂ ਤਿਆਰ ਕੀਤਾ 3600 ਸੈਂਪਲ ਜੀ। ਅੱਛਾ ਜੀ, ਇਹ ਵੀ ਰੰਗ ਕੀਤਾ, ਇਹ ਅੱਜ ਸਰਵਿਸ ਵਾਸਤੇ ਆਇਆ ਸੀ, ਅੱਜ ਤੋਂ ਮਹੀਨਾ ਪਹਿਲਾਂ ਰੰਗ ਦਾ ਹੋਇਆ ਹੋਇਆ ਇਹ। ਅੱਛਾ ਜੀ, ਅਤੇ ਇਹ ਸੈਂਪਲ ਤਿਆਰ ਕੀਤਾ, ਬਿਲਕੁਲ ਸੈਂਪਲ 3600। ਇਹ ਕਿੱਥੇ ਜਾ ਰਿਹਾ ਜੀ? ਇਹ ਲੋਕਲ ਹੀ ਹੈ ਜੀ। ਲੋਕਲ ਹੀ ਹੈ? ਹਾਂਜੀ, ਬਾਗ ਵਾਲਿਆਂ ਦਾ ਟਰੈਕਟਰ। ਠੀਕ ਹੈ ਜੀ, ਲੋਕਲ ਹੀ ਹੈ ਜੀ। ਸੋ ਇਹਨਾਂ ਕੋਲ ਟਰੈਕਟਰ ਜਿਹੜੇ ਹੋਰ ਅੰਦਰ ਬਹੁਤ ਖੜੇ ਨੇਗੇ, ਅਤੇ ਤਕਰੀਬਨ ਇਹ ਹਰ ਤਰ੍ਹਾਂ ਦੇ ਟਰੈਕਟਰ ਦੀ ਰਿਪੇਅਰ ਕਰ ਦਿੰਦੇ ਨੇ। ਜਿਸ ਤਰ੍ਹਾਂ ਤੁਸੀਂ ਕੰਮ ਕਰਵਾਉਣਾ ਹੈ ਉਹ ਕਰਵਾ ਸਕਦੇ ਹੋ। ਬਾਕੀ ਇਹਨਾਂ ਦਾ ਜਿਹੜਾ ਕੰਟੈਕਟ ਨੰਬਰ ਹੈ ਉਹ ਸਕਰੀਨ 'ਤੇ ਆ ਰਿਹਾ ਹੈਗਾ। ਅਤੇ ਇੱਕ ਵਾਰ ਜਿਹੜੀ ਲੋਕੇਸ਼ਨ ਹੈ ਜੀ ਉਹ ਦੱਸਿਓ ਬੋਲ ਕੇ। ਹਾਂਜੀ, ਆਪਣਾ ਪਿੰਡ ਬਰਗਾੜੀ ਜੀ ਜੀ, ਡਿਸਟ੍ਰਿਕਟ ਫਰੀਦਕੋਟ ਜੀ। ਹਾਂਜੀ, ਜ਼ਿਲ੍ਹਾ ਫਰੀਦਕੋਟ ਆ, ਅਤੇ ਆਪਣਾ ਤਹਿਸੀਲ ਜੈਤੋ ਆ ਜੀ ਜੀ। ਹਾਂ, ਮੇਨ ਹਾਈਵੇ 'ਤੇ ਆ, ਬਠਿੰਡਾ ਬਰਗਾੜੀ ਰੋਡ ਜੀ, ਕੋਟਪੂਰਾ ਬਠਿੰਡਾ ਰੋਡ 'ਤੇ ਜੀ ਜੀ। ਸੋ ਅੱਗੇ ਆ ਟਰੈਕਟਰ ਜਿਵੇਂ ਖੜਾ ਗਾ, ਇਹਦਾ ਕੀ ਕੰਮ ਹੋਣ ਵਾਲਾ ਜੀ? ਇਹ ਓਵਰਹਾਲ ਇੰਜਨ ਹੋ ਰਿਹਾ ਜੀ, ਇਹਦਾ ਓਵਰਹਾਲ ਕੈਟ ਨਿਊ ਹਾਲੈਂਡ ਦੀ ਪਾ ਰਹੇ ਹਾਂ। ਸੀਜ਼ ਹੋ ਗਿਆ ਜੀ ਇਹ? ਹਾਂਜੀ, ਇਹ ਹੀਟ ਹੋਇਆ ਸੀ ਟਰੈਕਟਰ, ਹੀਟ ਹੋ ਗਿਆ ਸੀ। ਹਾਂਜੀ ਠੀਕ ਹੈ ਠੀਕ ਹੈ। ਅਤੇ ਅੱਗੇ ਇਹਨਾਂ ਕੋਲ ਹੋਰ ਟਰੈਕਟਰ ਖੜੇ ਨੇ, ਜਿਵੇਂ ਇਹ ਟਰੈਕਟਰ ਦਾ ਹੀ ਕੰਮ ਹੋ ਰਿਹਾ ਜੀ? ਇਹ ਇਸ ਟਰੈਕਟਰ ਇਹਦੀਆਂ ਸਲੀਵਾਂ ਲੱਗ ਰਹੀਆਂ ਜੀ, ਇਹ ਸਲੀਵਾਂ 'ਚ ਸਟੀਲ ਲਗਾਉਂਦੀਆਂ ਜੀ। ਅੱਛਾ, ਅਤੇ ਸੋਨਾ ਲੀਕਾ ਖੜਾ ਗਾ, ਇਹਦਾ ਜੀ ਕੀ ਕੰਮ ਹੋ ਰਿਹਾ? ਇਹਦਾ ਹੈੱਡਾਂ ਦਾ ਕੰਮ ਆ ਜੀ, ਇੱਕ ਡੀਜ਼ਲ ਪੰਪ ਦਾ ਜੀ। ਇੱਕ ਖੜਾ ਇਹਨਾਂ ਕੋਲ ਸਵਰਾਜ 855, ਇਹ ਵੀ ਇਹਦਾ ਵੀ ਡੀਜ਼ਲ ਪੰਪ ਆ ਜੀ, ਸਰਵਿਸ ਆ ਜੀ, ਟਰੈਕਟਰਾਂ ਵਗੈਰਾ ਜੀ ਜੀ ਜੀ। ਹਾਂਜੀ, ਤਕਰੀਬਨ ਇਹਨਾਂ ਕੋਲ ਕਾਫੀ ਟਰੈਕਟਰ ਖੜੇ ਨੇ, ਹੈ ਨਾ? ਆਪਾਂ ਲੋਕੇਸ਼ਨ ਵੀ ਦੱਸਤੀ ਇਹਨਾਂ ਦੀ, ਅਤੇ ਕੰਟੈਕਟ ਨੰਬਰ ਵੀ ਦੇਤਾ। ਅਤੇ ਮੇਨ ਵੀਡੀਓ ਦੀ ਜਿਹੜੀ ਆਪਣੀ ਉਹ ਹੈਗੀ ਸੀਗੀ ਸਵਰਾਜ 855 ਦੀ, ਇਹਨਾਂ ਨੇ ਸਾਈਡ ਗੇਅਰ ਦੇ ਵਿੱਚ ਕੀਤਾ ਗਾ, ਅਤੇ 4 ਸਵੀਟਾਂ ਦੇ ਵਿੱਚ ਕੀਤਾ ਗਾ। ਅਤੇ ਇੱਕ ਸਾਨੂੰ ਟਰੈਕਟਰ ਦਿਖਾਇਆ ਸੀ ਫੋਰ 3710, ਉਹਦਾ ਕਲਰ ਆ ਜਿਹੜਾ ਉਹ ਬਹੁਤ ਵਧੀਆ ਹੋਇਆ ਹੋਇਆ ਹੈਗਾ। ਸੋ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਆਪਣੇ ਯੂਟਿਊਬ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਅਤੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ, ਤਾਂ ਕਿ ਸਾਡੇ ਆਉਣ ਵਾਲੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।